सत श्री अकाल दोस्तों, मैं थोड़ा अपना दोस्त हनी वालिया शोज़ दे विच थोड़ा स्वागत है। रोजाना थोड़े नाल 8 बजे बन के असीं थोड़े नाल जानकारी शेयर करते हैं। अज दे जिवें तुहानूं पता है कि साडे इन्हां शोज़ दे विच असीं रियल स्टेट गुरु दे विच रियल स्टेट दे बारे जानकारी लैंदे हां। एडमिंटन की गल कर ली, अल्बर्टा की गल कर ली, इत्थे तुसीं भी कोई घर सेल करना या बाय करना है, परचेज करना है तुसीं, तां फिर तुसीं साडे इन्हां शोज़ दे नाल जुड़ के अपनी जिहड़ी साडे इन्हां प्रोग्रामां दे विच लिस्टिंग्स भी चल रही हुंदियां ने स्क्रीन दे नीचे, जिहड़े जिहड़े साडे एक्सपर्ट आउंदे ने उस दे नाल नाल साडे रियल्टर्स जिहड़े असीं चुनिंदा कुछ बेस्ट रियल्टर टॉप रियल्टर्स इस प्लेटफॉर्म के उत्ते बुला के तुहाडे रूबरू करन की कोशिश करते हैं कि वो अपने एक्सपीरियंस के नाल तुहानू तुहाडा पसंदीदा घर देण दे विच तुहाडी मदद कर सकन। अज असीं एक दफा फिर इस तरह साढ़े असीं तुसीं पहला भी इन्हां दे शोज देख चुके हो, साढ़े नाल मिस्टर नैम कुलार जी आए हैं जिहड़े कि रॉयली पेज प्रैफर्ड नू जिहड़े हैगे ने दे विच एक एज ए रियल्टर काम करते हैं, तो बहुत ही अच्छा एक जिहड़ा इन्हां दा नैटवर्क हैगा दर्शकों के लिए। काफ़ी जिहड़ी सानू पिछले एपीसोड दे विच क्वेरीज आईयां सीगियां उन्हां नू क्लीयर करन की कोशिश करांगे। तो नैम जी तुहाडा बहुत बहुत स्वागत है जी। सत श्री अकाल जी, थैंक यू तुहाडा फिर शो ते सद्दण लई जी, दर्शकों के सामने सानू पेश करन लई। बिल्कुल जी, तो नैम जी दोस्तों, नैम जी साडे नाल हर मंगलवार नू इस प्लेटफॉर्म दे उत्ते तुहाडे रूबरू हुंदे रहणगे। हर मंगलवार नू तुसीं नैम जी तो कोई भी क्वेरी करना चाहते हो, कोई भी गलबात करना चाहते हो, इन्हां दा फोन नंबर लगातार देखो नीचे चल रहा। लिस्टिंग्स दे उत्ते अज आपां गलबात करांगे कि जिवें हुण अज असीं घर लैण दी सोच रहे हां, क्योंकि थोड़े जिहे पिछे समें दे विच किछे जिवें कह दिंदे आ वी रियल स्टेट दे विच थोड़ा जिहा इक डाउनफॉल देखण लेकिन एकद फिर उसने स्पीड पकड़ ली है। हुण लोकां ने जिहड़ा हैगा घरों बाहर निकल के अपना घर सर्च करन दी कोशिश की जा रही है। तो नैम जी सब तो पहला तो मैं जिहड़ा हैगा हुण आपां जिहड़ी करंट सिचुएशन की गल करिए, लोकी जिहड़े हुण एक दफा फिर स्पीड पकड़ ली है, लोकी घर खरीदण लग गए ने, जिन्हां ने सेल करने उन्होंने सेल ते लगा दिते ने, तां इस स्पीड दे उत्ते तुहाडा की कहना हैगा कि घर उसे स्पीड नाल बिक रहे ने लोकां दे लई, हुण कोविड दा थोड़ा जिहा डर पिछे हो गया जी। ओह बड़ी हैरानी वाली गल होई है, इन्ना कदे देखिया नहीं गा भाई बायर्स मार्केट होने के बावजूद 2 साल तो 3 साल तो एडमिंटन अल्बर्टा बायर्स मार्केट चल रही थी जी जी जी। अब कोविड आने तो बाद 2-3 महीनों के सारी मार्केट चेंज हो गई है, हम सैलर्स मार्केट हो गई है, इनवेंटोरी इन्नी घट गई है क्योंकि जो बंद रेडी बैठे से जिन्होंने फैमिलीज ने जो इनवैसटर्स ने प्रॉपर्टीज लैनिया से उन्होंने लै लिया, इंटरस्ट रेट बहुत वधिया मिल रहा, मोरगेजेस अवेलेबल सीगियां, तो उन्होंने को टाइम भी सी क्योंकि घर बैठे उन्होंने सर्च की तो लै लिया। एकदम ज्यों तुसीं आ रश फड़िया हुण अपने समर टाइम ने स्प्रिंग दे विच जो के रियल स्टेट लई बिजी मन्निया जांदा जी जी, जिद्दां ही आया ते ऑलवेज सडन फ्लिप होके सारी मार्केट हुण सैलर्स मार्केट हो चुकी है क्योंकि इन्वेंटोरी बहुत घट चुकी है, ते हुण बिल्डर्स पहलां तो उन्होंने स्टॉप करता सी कोविड करके भी नहीं बना रहे सी इन्ने घर, पर हुण दोबारा फिर उन्होंने स्पीड पकड़ कर लिया क्योंकि इन्वेंटोरी घट चुकी है, उन्होंने कोल उन्होंने स्पेक घर उन्होंने नवे घर बिक चुके ने। सो पर हुण टाइम भी बहुत वधिया लैण दा क्योंकि इंटरस्ट रेट बहुत ईजी अवेलेबल ने। आई थिंक जे तुसीं हुण फिक्स्ड रेट लैंदे हो तां 2 point something मिल जांदा, जे वेरीएबल रेट करिए 2 point घट मिल रहा। सो इट्स सर्टनली अ वेरी गुड टाइम भी आप उस चीज के इनवैसट करिए, जो तुम सोच रहे थे तो कोविड तो हट के हूँ सारा काम डन है, जॉब्स दोबारा चल रही ने, कम चल रहे हैं, इंडस्ट्री मूव हुई है, सारी काम दोबारा बैक टू नॉर्मल हो रहे हैं, तो आई थिंक भी यह हूँ कर लेना चाहिए कर लेना चाहिए। हाँ अच्छा नैम जी, तुम थोड़ा जहाँ थोड़े लिस्टिंग्स की आप गल करते जिमें जिस नीचे दोस्तों साड़ियाँ लिस्टिंग्स चल रही ने नैम जी के नाल, इस तो इलावा क्योंकि साढ़े को ज़्यादा समा नहीं होंगे, बाकी होर डिटेल के नीं गलबात करना चाहते अपने घर दू खरीदने या बेचण के बारे में, इन्हों के कॉन्टैक्ट डिटेल्स लगातार स्क्रीन के उत्ते जा रही, इन्हों के नाल तुसीं जरूर कॉन्टैक्ट कर सकते हो। तो नैम जी किड़े को लिस्टिंग्स मेन जिहड़ियां प्रेफरेबल तुहानूं लगता भी जिवें लोग पसंद करते हैं, है ना, मैक्सीमम लोग भी इदां दे घर ज़्यादा पसंद करते हैं हुण तुहाडे कोले जी। अपने जिवें कहिंदे भी ज़्यादातर आपां फैमिलियां इकट्ठियां रहिंदे, मैं कहा पहलां भी गल होई सीगी, बच्चे भी नाल रहिंदे ने, बजुर्ग भी नाल रहिंदे ने, अपने दोनों हुण वर्किंग पेरेंट्स हुंदे ने, ज़्यादातर क्वेरीज हुण पिछले जो मैं टाइम तो थोड़ा नोट कर रहा, ट्रिपल ग्राज जी, सानूं ट्रिपल ग्राज चाहिए, सानू घर डबल मास्टर बैडरूम वाला चाहिए। सो एक दो तो अपने को लिस्टिंग समर साइड के वधिया आईया ने ट्रिपल गराज वाली, कॉर्नर लॉट्स ने, उन्होंने पार्किंग अवेलेबल आ, मास्टर बैडरूम ने जो अपने घर के लोड़ होंगी स्पाइस किचन वगैरह की, बोमांट के भी इतों कोई बड़ी दूर नहीं, बोमांट उत्थे भी एक दो वधिया प्रॉपर्टीज ट्रिपल गराज के नाल आईया ने, बड़ी वधिया रेट के ने, तो घर कोई बड़े पुराने भी है नहीं, 4-5 साल पुराने ने घर, तो वो बड़ी वधिया चीज़ लगी है, स्टक्को नाल फिनिश ने घर, तो ज़्यादातर क्वारीज हो रही हैं क्योंकि साउथ साइड देखा जाए तो बड़ी लॉट्स अवेलेबल नहीं हैं जी। बिल्कुल हाँ, अपने जिते ज़्यादातर लोग प्रेफर करते हैं, तो वो करके हूँ समर साइड के एक दो लिस्टिंग आई हैं उत्थे अवेलेबल ने मेरे को, बोमांट के ट्रिपल ग्राज वाली जिमें कहते भी घर बहुत सोहने अवेलेबल ने जी। अच्छा नैम जी, जिदा आप घर देखते हैं ना, एक प्राइस की गल होंगी भी मैं इन्ने का 4 lakh, 5 lakh, 6 lakh का घर है वो सोचते हैं, उस तो इलावा जिमें आप गल करते तुम टैक्निकल वे घर जो असी किसी ने लैना तो तुम कि गाइड करते हो भी हाँ यदि लोकेशन या लॉट साइज की गल कर लिए, कंस्ट्रक्शन क्वालिटी की गल
ਕੋਸਮੈਟਿਕਲੀ ਚੀਜ਼ਾਂ ਤੁਹਾਨੂੰ ਪਤਾ ਲੱਗ ਸਕਦਾ ਵੀ ਇਹ 'ਚ ਮਟੀਰੀਅਲ ਕਿੱਦਾਂ ਦਾ ਲੱਗਾ, ਚਾਹੇ ਉਹ ਕਾਊਂਟਰ ਟਾਪਸ ਨੇ, ਚਾਹੇ ਉਹ ਕਿਚਨ ਆ, ਚਾਹੇ ਉਹਦੀ ਫਿਨਿਸ਼ਿੰਗ ਆ, ਡਰਾਈਵਾਲ ਜਾਂ ਕਾਰਪੇਟਸ, ਉਹ ਚੀਜ਼ ਆਪਾਂ ਗਾਈਡ ਕਰ ਸਕਦੇ ਹਾਂ ਜੀ। ਜੇ ਹੁਣ 2-3 ਸਾਲ ਪੁਰਾਣਾ ਘਰ, ਉਹਦੇ ਵਿੱਚ ਮੈਂ ਉਹਨਾਂ ਨੂੰ ਗਾਈਡ ਕਰ ਦਿੰਦਾ ਵੀ ਹੁਣ ਘਰ ਦੀ ਵੇਅਰ ਐਂਡ ਟੇਅਰ ਕਿੰਨੀ ਕੁ ਹੋਈ ਹੈ। ਮੰਨ ਲਓ ਆਪਾਂ ਦੇਖ ਸਕਦੇ ਹਾਂ ਚਾਹੇ ਉਹ ਫਰਨਸ ਆ, ਚਾਹੇ ਵਾਟਰ ਟੈਂਕ ਆ, ਚਾਹੇ ਵਾਸ਼ਰੂਮਾਂ ਦੇ ਵਿੱਚ ਯੂਸੇਜ ਆ ਜਾਂ ਕਿਚਨ ਦੇ ਵਿੱਚ ਯੂਸੇਜ ਆ ਜਾਂ ਫਲੋਰਿੰਗ ਦੀ ਯੂਸੇਜ, ਉਹ ਦੇਖ ਕੇ ਉਹਨੂੰ ਦੱਸਿਆ। ਤੀਜੀ ਗੱਲ ਜਿਹੜੀ ਤੁਸੀਂ ਕਿਹਾ ਵੀ ਲੋਕੇਸ਼ਨ, ਉਹ ਹੁਣ ਆਪਾਂ ਪ੍ਰੈਫਰ, ਹੁਣ ਕਈ ਬੰਦੇ ਨੂੰ ਹੁੰਦਾ ਵੀ ਆਪਦੇ ਕੰਮ ਦੀ ਤੁਸੀਂ ਚੀਜ਼ ਦੇਖਣੀ ਆ ਵੀ ਤੁਸੀਂ ਕੰਮ ਕਿੱਥੇ ਨੇੜੇ ਆ, ਜਾਂ ਕਾਰਨਰ ਲੋਟ ਆ ਜਾਂ ਕ੍ਰੈਸੈਂਟ ਦੇ ਵਿੱਚ ਆ, ਜਾਂ ਵੀ ਇਹ ਸਟੱਕੋ ਆ ਜਾਂ ਇਹ ਸਾਈਡਿੰਗ ਆ, ਜਾਂ ਇਹਦੀ ਲੋਟ ਦਾ ਸਾਈਜ਼ ਕੀ ਆ। ਹੁਣ ਘਰ ਭਾਵੇਂ ਉਹ 3000 ਸਕੁਅਰ ਫੁੱਟ ਹੋਵੇ, ਜੇ ਉਹਨਾਂ ਦੇ ਸਾਈਡ 'ਤੇ ਜਗ੍ਹਾ ਨਹੀਂ ਪਿੱਛੇ ਬੈਠਣ ਨੂੰ, ਜਾਂ ਪਿੱਛੇ ਉਹਦੇ ਡੈੱਕ ਨਹੀਂ ਵਧੀਆ ਬਣਿਆ ਹੋਇਆ, ਜਾਂ ਨਫ ਜਗ੍ਹਾ ਨਹੀਂ ਹੈਗੀ, ਫਿਰ ਉਹ ਵੀ ਕੋਈ ਚੀਜ਼, ਕਿਉਂਕਿ ਮੁੜ ਕੇ ਜਦੋਂ ਤੁਸੀਂ ਉਹ ਘਰ ਵੇਚਣਾ ਜਾਂ ਤੁਸੀਂ ਅਪਗ੍ਰੇਡ ਕਰਨਾ ਜਾਂ ਡਾਊਨਗ੍ਰੇਡ ਕਰਨਾ, ਉਹ ਫਿਰ ਚੀਜ਼ ਤੁਹਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਦੇ, ਉਹ ਚੀਜ਼ ਦੇਖਣੀ ਵੀ ਬਹੁਤ ਜ਼ਰੂਰੀ ਹੋ ਜਾਂਦੀ ਹੈ ਵੀ ਤੁਹਾਡੀ ਪ੍ਰੈਫਰੈਂਸ ਕੀ ਆ ਅਤੇ ਆਪਾਂ ਨੂੰ ਉਸ ਬਜਟ ਦੇ ਵਿੱਚ ਕੀ ਮਿਲ ਸਕਦਾ। ਹੁਣ ਕਈ ਬੰਦੇ, ਹੁਣ ਆਪਾਂ ਜੇ 2-3 ਸਾਲ ਪੁਰਾਣਾ ਘਰ ਦੇਖੀਏ, ਉਹ ਨਵੇਂ ਦੀ ਪ੍ਰਾਈਸ ਦੇ ਹੀ ਮਿਲਦਾ, ਪਰ ਉਹਦੇ ਵਿੱਚ ਕੀ ਆ, ਜਿਹੜਾ ਹੁਣ 2-3 ਸਾਲ ਪੁਰਾਣਾ, ਉਹ 'ਚ ਲੈਂਡਸਕੇਪਿੰਗ ਸਾਰੀ ਹੋਈ ਆ, ਫੈਂਸ ਡਨ ਹੋਈ ਹੋਈ ਆ, ਉਹ 'ਚ ਬਲਾਈਂਡਸ ਲੱਗੇ ਹੋਏ ਨੇ, ਉਹ 'ਚ ਡੈਕ ਡਨ ਆ, ਮੇ ਬੀ ਉਹ 'ਚ ਈਵਨ ਫੈਂਸ ਵੀ ਹੋਈ ਹੋਵੇ ਸਾਰੀ, ਤਾਂ ਕਿ ਕਿਉਂਕਿ ਉਹ ਮੈਚੋਰ ਥੋੜ੍ਹਾ ਜਿਹਾ ਨੇਬਰਹੁੱਡ ਹੋ ਗਿਆ, ਉਹ ਡਨ ਆ, ਉਹ 20-25 ਹਜ਼ਾਰ ਤਾਂ ਉੱਥੇ ਹੀ ਫਰਕ ਪੈ ਜਾਂਦਾ। ਹਾਂ, ਕਿਉਂਕਿ ਇਹ ਪੁਆਇੰਟ ਹੈ ਵੀ ਸਰ, ਜਦੋਂ ਅਸੀਂ ਦੇਖਣ ਜਾਂਦੇ ਹਾਂ, ਅਸੀਂ ਕਹਿੰਦੇ ਵੀ ਮੰਨ ਲਓ ਅਗਰ ਆਪਾਂ ਗੱਲ ਕਰੀਏ 1 ਲੱਖ, ਇੱਕ 5 ਲੱਖ ਦਾ ਘਰ ਲੱਗਿਆ ਹੋਇਆ ਜੀ, ਬਿਲਕੁਲ ਬ੍ਰੈਂਡ ਨਿਊ, ਇੱਕ ਦੂਸਰਾ ਜੇ 3 ਸਾਲ ਪੁਰਾਣਾ ਘਰ ਲੱਗੇ, ਉਹ 5 ਲੱਖ 5 ਹਜ਼ਾਰ ਦਾ ਲੱਗਿਆ, ਹਾਂਜੀ, ਉਹਦੇ ਵਿੱਚ ਬੰਦਾ ਕਹਿੰਦਾ ਵੀ ਮੈਂ ਨਵਾਂ ਘਰ ਲੈ ਲਾਂ, ਫਿਰ ਇਹ ਪੁਆਇੰਟ ਮੈਂ ਤੁਹਾਡੇ ਨਾਲ ਜ਼ਰੂਰ ਡਿਸਕਸ ਕਰਨਾ ਚਾਹੁੰਦਾ, ਕਿਉਂਕਿ ਹੁਣ ਜਿਹੜਾ ਘਰ ਤੁਸੀਂ 3 ਸਾਲ ਪਹਿਲਾਂ ਲਿਆ ਸੀ, ਤੁਸੀਂ ਉਹਨੂੰ ਟੱਚ ਅਪ ਕਰਕੇ ਉਹਦੀ ਫਰੰਟ ਲੈਂਡਸਕੇਪਿੰਗ ਕਰਤੀ, ਬੈਕ ਲੈਂਡਸਕੇਪਿੰਗ ਕਰਤੀ, ਮੇ ਬੀ ਈਵਨ ਬੇਸਮੈਂਟ ਤੁਸੀਂ ਫਿਨਿਸ਼ ਕਰਤੀ ਜਾਂ ਫਰਨਿਸ਼ ਕਰਤੀ, ਜਾਂ ਗਰਾਜ ਫਿਨਿਸ਼ ਕਰ ਲਿਆ, ਜਾਂ ਤੁਸੀਂ ਉਹਦੀ ਫੈਂਸਿੰਗ ਕਰਤੀ, ਜਾਂ ਉਹਦਾ ਡੈੱਕ ਬਣਾ ਲਿਆ, ਜਾਂ ਉਹ 40-50 ਹਜ਼ਾਰ ਮੈਨੂੰ ਲੱਗਦਾ ਈਜ਼ੀਲੀ ਲੱਗ ਜਾਂਦਾ, ਵੱਡੇ ਘਰ 'ਚ ਲੱਗ ਜਾਂਦਾ 40-50 ਹਜ਼ਾਰ। ਜੇ ਹੁਣ ਤੁਸੀਂ ਟ੍ਰਿਪਲ ਗਰਾਜ ਲੈਣਾ, ਕਿਉਂਕਿ ਲੈਂਡਸਕੇਪਿੰਗ ਫਾਈਨਲ ਗ੍ਰੇਡ ਕਰਨੀ ਕੋਈ ਔਖੀ ਗੱਲ ਨਹੀਂ ਹੈਗੀ, 40-50 ਹਜ਼ਾਰ ਨੂੰ ਹੀ ਲੱਗ ਜਾਂਦਾ, ਫਿਰ ਉਹ ਸਾਰੀ ਫੈਂਸ ਕਰ ਲਈ, ਫਿਰ ਉਹ 'ਚ ਤੁਸੀਂ ਬਲਾਈਂਡਸ ਵੀ ਵਧੀਆ ਲਾ ਲਏ, ਫਿਰ ਉਹ 'ਚ ਤੁਸੀਂ ਅਪਲਾਈਂਸਿਸ ਵੀ ਵਧੀਆ ਪਾ ਲਏ, ਉਹ ਚੀਜ਼ਾਂ ਦਾ ਹੁਣ ਜੇ ਆਪਾਂ ਦੇਖੀਏ ਪ੍ਰਾਈਸ ਦਾ, ਉਸ ਚੀਜ਼ ਦਾ ਬਿਲਕੁਲ ਫਰਕ ਪੈ ਜਾਂਦਾ। ਉਹ ਹੁਣ ਦੇਖਣ ਨੂੰ ਤਾਂ ਲੱਗਦਾ ਵੀ ਮੈਂ ਨਵਾਂ ਕਰ ਲਿਆ, ਪਰ ਉਹਦੇ 'ਚ 2-3 ਸਾਲ ਵਾਲਾ ਪੁਰਾਣਾ ਕੋਈ ਮਾੜੀ ਚੀਜ਼ ਨਹੀਂ, ਕਿਉਂਕਿ ਵਾਰੰਟੀਆਂ ਉਹਦੇ 'ਚ ਵੀ ਹੈਗੀਆਂ ਨੇ 10 ਸਾਲ ਦੀਆਂ, ਕਿਉਂਕਿ ਸਟਿਲ ਬ੍ਰੈਂਡ ਨਿਊ ਰਾਈਟ। ਤੇ ਹੁਣ ਜੇ ਆਪਾਂ 4-5 ਸਾਲ 10 ਸਾਲ ਪੁਰਾਣਾ ਦੇਖੀਏ, ਫਿਰ ਉਹ 'ਚ ਹੋ ਸਕਦਾ ਉਹਨਾਂ ਨੇ ਬੇਸਮੈਂਟ ਕੰਪਲੀਟਲੀ ਡਿਵੈਲਪ ਕਰ ਲਈ ਰਾਈਟ, ਹੋ ਸਕਦਾ ਉਹ ਰੈਂਟਲ ਬਣੀ ਹੋਵੇ, ਹੋ ਸਕਦਾ ਉਹਨਾਂ ਨੇ ਪਿੱਛੇ ਕੋਈ ਚੀਜ਼ਾਂ ਕੋਈ ਹੋਰ ਐਡ ਕਰਤੀਆਂ ਜਾਂ ਕੋਈ ਪੈਟੀਓ ਐਡ ਕਰਤਾ, ਉਹ ਚੀਜ਼ਾਂ ਨਾਲ ਉਸ ਚੀਜ਼ ਦਾ ਫਰਕ ਪੈ ਜਾਂਦਾ। ਬਿਲਕੁਲ, ਇਹ ਵੀ ਅਸੀਂ ਜਦੋਂ ਘਰ ਲੈਣਾ ਹੁੰਦਾ ਨਾ, ਅਸੀਂ ਪ੍ਰੋਪਰ ਇਹ ਚੀਜ਼ਾਂ ਡਿਟੇਲ ਦੇ ਨਾਲ ਸਾਨੂੰ ਸਮਝਣੀਆਂ ਪੈਂਦੀਆਂ ਨੇ, ਕਿਉਂਕਿ ਘਰ ਲੈਣਾ ਇੱਕ ਬਹੁਤ ਜਿਹੜਾ ਹੈਗਾ ਇੱਕ ਵੱਡਾ ਡਿਸੀਜਨ ਹੁੰਦਾ ਸਾਡਾ, ਤਾਂ ਉਹਦੇ ਲਈ ਸਾਨੂੰ ਇੱਕ ਐਕਸਪਰਟ ਸਾਨੂੰ ਨਾਲ ਰੱਖ ਲਈ, ਅਸੀਂ ਉਹਦੇ ਨਾਲ ਕੀ ਸਾਨੂੰ ਫਾਇਦਾ ਹੋ ਜਾਂਦਾ। ਨੈਮ ਕੁਲਾਰ ਜੀ ਸਾਡੇ ਨਾਲ ਜੁੜੇ ਹੋਏ ਨੇ ਦੋਸਤੋ, ਇਹਨਾਂ ਦੀ ਲਿਸਟਿੰਗ ਲਗਾਤਾਰ ਸਕਰੀਨ ਦੇ ਨੀਚੇ ਜਾ ਰਹੀ ਹੈ। ਹਰ ਮੰਗਲਵਾਰ ਨੂੰ ਸਾਡੇ ਇਸ ਪਲੇਟਫਾਰਮ ਦੇ ਉੱਤੇ 8 ਵਜੇ ਤੁਹਾਡੇ ਨਾਲ ਅਸੀਂ ਗੱਲਬਾਤ ਕਰਿਆ ਕਰਾਂਗੇ ਨੈਮ ਕੁਲਾਰ ਜੀ ਦੇ ਨਾਲ। ਅਗਰ ਤੁਸੀਂ ਇਹਨਾਂ ਦੇ ਨਾਲ ਕੋਈ ਵੀ ਸਵਾਲ ਪੁੱਛਣਾ ਚਾਹੁੰਦੇ ਹੋ, ਗੱਲਬਾਤ ਕਰਨਾ ਚਾਹੁੰਦੇ ਹੋ, ਇਹਨਾਂ ਨੂੰ ਇਸ ਪ੍ਰੋਗਰਾਮ ਦੇ ਦੌਰਾਨ ਵੀ ਤੁਸੀਂ ਜਿੱਦਾਂ ਹੁਣ ਸ਼ੋਅ ਦੇਖ ਰਹੇ ਹੋ, ਤੁਹਾਨੂੰ ਕੋਈ ਸਵਾਲ ਹੈ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ, ਤੁਹਾਨੂੰ ਜਿਹੜਾ ਹੈਗਾ ਰਿਵਰਟ ਬੈਕ ਜ਼ਰੂਰ ਦਿੱਤਾ ਜਾਏਗਾ। ਇਸ ਤੋਂ ਇਲਾਵਾ ਇਹਨਾਂ ਦਾ ਫੋਨ ਨੰਬਰ ਸੇਵ ਕਰ ਲਓ, ਨੋਟ ਕਰ ਲਓ, ਤਾਂ ਕਿ ਤੁਸੀਂ ਵੀ ਕੋਈ ਘਰ ਸੇਲ ਕਰਨਾ ਜਾਂ ਫਿਰ ਘਰ ਖਰੀਦਣਾ ਤਾਂ ਉਹਦੇ ਬਾਰੇ 'ਚ ਤੁਸੀਂ ਨੈਮ ਜੀ ਦੇ ਨਾਲ ਗੱਲਬਾਤ ਕਰ ਸਕੋ। ਤਾਂ ਨੈਮ ਜੀ, ਅਗਰ ਆਪਾਂ ਗੱਲ ਕਰਦੇ ਹਾਂ ਜਿੱਦਾਂ ਹੁਣ ਅੱਜ ਦੀ ਡੇਟ ਦੀ ਗੱਲ ਕਰੀਏ, ਹੁਣ ਕਾਫੀ ਘਰ ਜਿੱਦਾਂ ਪਿੱਛੇ ਜੇ ਰੁਕ ਗਏ ਸੀਗੇ, ਘਰ ਬਣਨੇ ਰੁਕ ਗਏ ਸੀਗੇ, ਆਪਾਂ ਗੱਲ ਕਰਦੇ ਹਾਂ ਵੀ ਲੋਕਾਂ ਨੇ ਹੁਣ ਜਿਵੇਂ ਬਿਲਡਰਸ ਕੋਲ ਜਾਂਦੇ ਨੇ, ਕਈ ਘਰ 6 ਮਹੀਨੇ ਬਾਅਦ ਦੇ ਮਿਲਣ ਦੀ ਉਹ ਹੁੰਦੀ ਹੈ, ਕਈਆਂ ਨੂੰ ਸਾਲ ਬਾਅਦ ਦੀ ਮਿਲਣ ਦੀ ਹੁੰਦੀ ਹੈ। ਇੱਕ ਘਰ ਤਿਆਰ ਹੁੰਦਾ ਜਦੋਂ ਅਪਰੋਕਸੀਮੇਟਲੀ, ਕਈ ਲੋਕੀ ਸੋਚਦੇ ਨੇ ਵੀ ਮੈਂ ਆਪਣਾ ਲੋਟ ਲੈ ਕੇ ਕਸਟਮਾਈਜ਼ ਆਪਣੇ ਮੁਤਾਬਿਕ ਘਰ ਬਣਾ ਲਾ, ਤਾਂ ਕਿੰਨਾ ਕੁ ਟਾਈਮ ਲੱਗ ਜਾਂਦਾ ਹੈ ਵੀ, ਔਰ ਤੁਸੀਂ ਕੀ ਕਰਦੇ ਹੋ ਵੀ ਇੱਕ ਬੰਦਾ ਇੱਕ ਲੋਟ ਲੈ ਕੇ ਘਰ ਬਣਵਾਇਆ ਜਾਵੇ, ਇੱਕ ਬੰਦਾ ਕਹਿੰਦਾ ਮੈਂ ਬਿਲਡਰ ਤੋਂ ਬਣਵਾ ਲਾਂ, ਇੱਕ ਬੰਦਾ ਕਹਿੰਦਾ ਵੀ ਮੈਂ ਆਪ ਹੀ ਸਾਰਿਆਂ ਨੂੰ ਇਕੱਠੇ ਕਰਕੇ ਆਪ ਹੀ ਬਣਾ ਲਾਂਗਾ, ਵੀ ਉਹਦੇ 'ਚ ਪੈਸੇ ਬਚ ਜਾਣਗੇ, ਉਹ ਕੀ ਤੁਹਾਡਾ ਐਕਸਪੀਰੀਅੰਸ? 2-3 ਫੈਕਟਰ ਨੇ ਜੀ। ਜੇ ਤਾਂ ਆਪਾਂ ਬਿਲਡਰ ਕੋਲ ਜਾਂਦੇ ਹਾਂ ਜੀ, ਹੁਣ ਆਪਾਂ ਅਕਾਊਂਟੈਂਟ ਕੋਲ ਜਾਂਦੇ ਹਾਂ, ਆਪਣੀ ਅੱਗੇ ਵੀ ਪ੍ਰੀਵੀਅਸ ਹੋਏ, ਜਾਂ ਆਪਾਂ ਲੋਅਰ ਕੋਲ ਜਾਂਦੇ ਹਾਂ, ਉਹਦੇ ਕੋਲ ਐਕਸਪਰਟੀਜ਼ ਨੇ, ਉਹਦਾ ਡੇਲੀ ਦਾ ਕੰਮ ਆ ਜੀ, ਉਹਨਾਂ ਨੇ ਉਹ ਤੁਹਾਨੂੰ ਕੰਮ ਕਰ ਦੇਣਾ। ਹੁਣ ਉਹਦੇ 'ਚ ਜਿਹੜਾ ਟਾਈਮ ਆ, ਕਈ ਬਿਲਡਰਸ ਦਾ ਟਾਈਮ ਹੈਗਾ ਕੁਇਕ, ਉਹ 3-4 ਮਹੀਨਿਆਂ ਦੇ ਵਿੱਚ ਘਰ ਬਣਾ ਦਿੰਦੇ ਨੇ ਜੀ। ਜਿਹੜਾ ਟਾਈਮ ਕਈ ਬਿਲਡਰ ਜਿਹੜੇ ਵੱਡੇ ਨੇ, ਕਿਉਂਕਿ ਉਹਨਾਂ ਦੇ ਘਰ ਜ਼ਿਆਦਾ ਕੁਆਂਟਿਟੀ 'ਚ ਬਣ ਰਹੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਉਹ ਬਣਾ ਦਿੰਦੇ ਨੇ ਅਰਾਊਂਡ 6-7 ਮੇਬੀ 8 ਮੰਥਸ। ਹੁਣ ਜੇ ਕੋਈ ਬੰਦਾ ਤੁਹਾਨੂੰ ਜਾਂ ਜੇ ਕੋਈ ਬਿਲਡਰ ਤੁਹਾਨੂੰ 3 ਮਹੀਨਿਆਂ ਤੋਂ ਘੱਟ ਘਰ ਬਣਾ ਕੇ ਦੇ ਰਿਹਾ, ਉਹ ਰਸ਼ ਕਰ ਰਿਹਾ, ਪ੍ਰੋਬਬਲੀ ਨਾਟ ਅ ਗੁੱਡ ਥਿੰਗ, ਆਪਾਂ ਉਸ ਚੀਜ਼ ਤੋਂ ਬਾਅਦ
करना भी उन्होंने छेती कंस्ट्रक्शन कर रहे हैं तो वह भी ध्यान रखना जी। 3 to 4 months इज आइडल, 6 to 7 months इज लिटल बिट स्ट्रैच्ड ऑन फॉर बिगर बिल्डर जो क्योंकि उन्होंने काम ही इन्ना ज्यादा भी उस शहर के 200-300 घर बना रहे हैं वो नहीं इन्नी छेती कर सकते, उन्होंने प्लैन लगता हर चीज़ को टाइम लगता जी। हूँ जो तुम लॉट लैके आपका घर बनाने बिल्डर को वेरी गुड क्योंकि तुम अपनी कोई परसनल टचेस कर सकते हो, कारपेट का कलर चूज कर लिया या स्पाइस किचन ऐड कर ली या सैकंड वाशरूम ऐड कर लिया या सेपरेट एंट्रेंस ऐड कर ली, वो चीज़ा आपके ब्लू प्रिंट के हिसाब या एक्सटीरियर कलर भी तुम वो कर सकते हो। जे हम बंदा कहता जी मैं लॉट लैके खुद मैं बना ला, जे हम मैं ट्रक ड्राइवर हाँ जां मैं अकाउंटेंट हाँ जां मैं टैक्सी चलाना जां मैं लॉयर हाँ जां मैं नर्स हाँ जो भी मैं काम कर रहा वो टाइम के टाइम कढ़ के मैं घर बना, बिल्डर ने एक घर 3 महीनों 4 महीनों 6 महीनों बना देना जी। फिर तुम सिंगल बिल्डर हो, तुम लॉट ले ली, थोनू पता कुछ नहीं, तुम बंद हैल्प लाओगे, फिर तुम इनू फोन करोगे, फिर तुहाडे कोले जिहड़ा कोई ट्रेड्समैन ने उन्होंने नहीं आना, उन्होंने तुम्हें प्राइस नहीं वधिया देनी, क्यों? क्योंकि तुम सिंगल बिल्डर हो, तुम वन टाइम घर बना जी। सो जे हम आप कही भी 30-35 हज़ार डॉलर शायद 40 हज़ार बचा लोगे, पर टाइम ज्यादा पाल लोगे, टाइम काउंट करो जी। जे तुम 6 महीने 7 महीने काम किया, चलो मेरे तो वीकेंड से शाम, पर टाइम जवाकों स्पेंड कर सकते हो, तुम कोई एक्टिविटीज कर सकते हो, तुम वेकेशन से जा सकते हो, कुछ भी तुम रिलैक्स कर सकते हो। तुम 7 महीने आए काम तो भजे नठे, वीकेंड से शाम को करा, इन फोन करा, उन्होंने करा, जे तुम 7 महीने टाइम देखो, तुम 30-35 हज़ार डॉलर बचाया तो 3 हज़ार डॉलर एक बंदा हायर कर लिया जॉब से, 21 हज़ार डॉलर तुहाडा महीने का बनया 7 महीने का, तो उसका की फायदा होया? की फायदा होया? फिर दूजी गल जो हम बिल्डर आ एक्सपर्ट ने, उन्होंने पता, उन्होंने छेती टर्नआउन कर देना, जो कोई प्रॉब्लम आती है होम वारंटीज ने उन्होंने को, इंश्योरेंस उन्होंने को, चीज़ लाइन के कम करते हैं जी। वो तुहाडी फिर वो जिम्मे कहिंदा जिहड़ा घर उन्होंने बना के देना, वह इंश्योरेंस के नाल होम वारंटियां दे नाल नहीं, सारी लाइबिलिटी तुहाडे ते आ, टाइम तुहाडा। सो इट्स देखने लगता भी 30-35 हज़ार डॉलर बच जाता, पर इन लॉन्ग रन नॉट दैट मच वर्थ इट। ये चीज़ा मतलब कि असं सोचते हैं क्योंकि असं सारी प्रॉपर कैलकुलेशन करिए तो साडा जिहड़ा हैगा ओवरऑल लॉस हो जाता है ना, मैंटली भी असं ज़्यादा पैसे बच रहे पर हेडेक काउंट करके देखो इट्स क्वाइट अ बिट जी। बिल्कुल हाँ जी। अच्छा प्राइस दे विच अगर आप गल करिए, प्राइस दा की रहा अज दी डेट दे विच, हुण की लोकां नूं प्राइस के उत्ते गल करते हैं जो डिबेट जो गल होंगी डिबेट की गल होंगी या फिर जो गल होंगी भी प्राइस जो है अगर 5 लाख का लगे या 3 लाख का लगे घर वो कि प्राइस डाउन होने की उम्मीद होंगी या फिर लोग सोचते हैं भी शायद प्रॉपर्टी डाउन हुई है या अप हुई है या स्टेबल है हजे? देखो जी प्रॉपर्टी तो स्टेबल जो हूँ सही प्राइस से चीज़ लगी है वो अपन देखना पैना वैल्यू कंपेयर टू आप जो पे कर रहे हैं वो अपन की मिल रहा जी। हूँ जो आप 5 लाख का घर लै रहे हैं तो इस वेरी बेसिक उस सैपरेट एंट्रेंस नहीं हैगी डैक नहीं बनया हुआ या 9 फुट सीलिंग नहीं हैगी मेन फ्लोर से अपन चीज़ें कंसिडर करनी पैनिया। तो एक जो हूँ आप लिस्ट किया बिल्डर ने घर लिस्ट किया लिस्टिंग प्राइस है 4 लाख की 5 लाख की मिलियन डॉलर की, उन्होंने मार्केट में देख के इस चीज़ की वैल्यू कढ़ के उन्होंने मार्केट वैल्यूएशन करके आप सी एम ए कहने कंपेरेटिव मार्केट वैल्यूएशन करके उसकी वैल्यू कढ़ी हैगी तो वो एबसोल्यूटली नगोशिएशन रूम होंगे जी, पर यह नहीं है भी वह 10-12% रूम होएगा नगोशिएट करने लिए जी। जो हूँ 1.3 मिलियन डॉलर का लग्या मे बी वो 3-4% मैक्सिमम 5% जो नगोशिएशन का रूम हो 50-60 हज़ार डॉलर हो गया जी। पर जो हूँ आप सेम परसेंटेज आप हम 5 लाख वाले घर से देखिए जो वो 2-3 मैक्सिमम 4% का होया जो 5 लाख का जो 5-25 का जो 15-20 हज़ार जी। सो कई बंद लगता भी इन 3 महीने हो गए घर लगे 5.5 लाख का भी हम सू 4.5 का मिल जूगा हाँ। आप 5% दे के डाउन पेमेंट कर लिया होया तो मोरगेज ही 5 लाख की होनी है तो जो देखा जाए वो जो बंदा स्टक हो फोरकलोजर हो फिर आप डील मिल सकती है पर अदरवाइज हम बंद आया हूँ तो उन्होंने घर अपग्रेड करना या उन्होंने घर डाउनग्रेड करना बंदा कहता भी नहीं आप कोई गल नहीं मैं घर बैठा रेंट पे कर रहा मोरगेज पे कर रहा मैंने कोई जरूरत नहीं इनू सीटन की कई बार अपन यह हो जाता भी हाँ भी अपन स्टील डील मिल जाएगी मिल जाती है जो फोरकलोजर हो कोई बंद की डायर सिचुएशन हो भी कोई फैमिली सिचुएशन चेंज होगी या कोई बैक होम प्रॉब्लम आ गई जो जॉब चेंज होगी फिर बंद ऐसा होंगे भी चलो 10-15 हज़ार होर घट कर दो तो बेच दौ जी। हाँ जी हाँ जी चीज़ों का दोस्तों साढ़े जुड़े हुए जी नैम कुलार जी तुम इन कॉन्टैक्ट कर सकते हो इन्हों लगातार नीचे स्क्रोल देखो नीचे लिस्टिंग्स भी चल रही ने कि लिस्टिंग्स है इन्होंने को इस अलावा आप गलबात कर रहे हैं
ਹਾਂ ਕਿ ਕਿਸ ਤਰ੍ਹਾਂ ਤੁਸੀਂ ਘਰ ਜਿਹੜਾ ਹੈਗਾ ਬਾਏ ਕੀਤਾ ਜਾ ਸਕਦਾ, ਉਸ ਤੋਂ ਬਾਅਦ ਸੈਲਰਸ ਦੇ ਬਾਰੇ ਵਿੱਚ ਵੀ ਗੱਲਬਾਤ ਕਰਾਂਗੇ। ਅੱਛਾ ਸਰ, ਕੋਈ ਹੋਰ ਲਿਸਟਿੰਗਸ ਦੇ ਬਾਰੇ ਵਿੱਚ ਜਿਹੜੀਆਂ ਹੋਰ ਕਿਹੜੀ ਕਿਹੜੀ ਏਰੀਆ ਦੇ ਵਿੱਚ ਤੁਹਾਡੇ ਕੋਲ ਐਟ ਪ੍ਰੈਜ਼ੈਂਟ ਲਿਸਟਿੰਗਸ ਅਵੇਲੇਬਲ ਹੈ? ਆਪਣੇ ਕੋਲ ਨੌਰਥ ਸਾਈਡ ਦੇ ਵਿੱਚ ਵੀ ਹੈਗੀਆਂ ਨੇ ਲਿਸਟਿੰਗਸ, ਉੱਥੇ ਬਹੁਤ ਸੋਹਣੀ ਪ੍ਰਾਈਸ ਮਿਲ ਜਾਂਦੀ ਹੈ ਕੰਪੇਅਰ ਟੂ ਸਾਊਥ ਸਾਈਡ। ਆਪਣੇ ਕੋਲ ਵੈਸਟ ਐਂਡ ਇੱਕ ਘਰ ਲੈਸਟਲ ਹੋਇਆ ਹੋਇਆ, ਅਤੇ ਸਾਊਥ ਸਾਈਡ ਦੇ ਵਿੱਚ ਆਪਣੇ ਕੋਲ ਲੌਰਲ ਦੇ ਵਿੱਚ ਲੋਟਸ ਹੈਗੇ ਨੇ, ਬਿਲਡਰਸ ਨਾਲ ਆਪਣੇ ਕੰਟੈਕਟਸ ਹੈਗੇ ਨੇ, ਸਮਰ ਸਾਈਡ ਆਪਣੇ ਕੋਲ ਲੋਟਸ ਨੇ। ਸੋ ਆਲਮੋਸਟ ਵਿਦ ਇਨ ਇੰਟੀਰੀਅਰ ਥੋੜ੍ਹਾ ਜਿਹਾ ਐਡਮਿਟਨ ਛੱਡ ਕੇ ਆਲ ਐਕਸਟੀਰੀਅਰ ਜਿੱਥੇ ਨਵੇਂ ਘਰ ਬਣ ਰਹੇ ਨੇ ਜਾਂ ਆਪਣੇ ਬੰਦੇ ਰਹਿੰਦੇ ਨੇ ਉੱਥੇ ਆਪਣੇ ਕੋਲ ਲਿਸਟਿੰਗਸ ਹੈਗੀਆਂ ਨੇ, ਅਤੇ ਜਾਂ ਆਪਾਂ ਨੂੰ ਉੱਦਾਂ ਦੀ ਡਿਪੈਂਡਿੰਗ ਔਨ ਤੁਹਾਡੀ ਜ਼ਰੂਰਤ ਕੀ ਹੈ, ਆਪਾਂ ਉਦੋਂ ਦਾ ਘਰ ਲੱਭ ਕੇ ਤੁਹਾਨੂੰ ਪ੍ਰਾਈਸ ਦੇ ਹਿਸਾਬ ਬਜਟ ਦੇ ਹਿਸਾਬ ਨਾਲ ਲੱਭ ਕੇ ਤੁਹਾਨੂੰ ਬਿਲਕੁਲ ਦੇ ਸਕਦੇ ਹਾਂ। ਕੋਈ ਇਹੋ ਜਿਹੀ ਆਪਣੇ ਕੋਲ ਲਿਸਟਿੰਗਸ ਦੀ ਅਵੇਲੇਬਿਲਟੀ ਆਪਣੇ ਕੋਲ ਹੈਗੀ ਆ? ਹਾਂਜੀ ਬਿਲਕੁਲ, ਅਲੱਗ ਅਲੱਗ ਲਿਸਟਿੰਗਸ ਹੁੰਦੀਆਂ ਨੇ, ਅਲੱਗ ਅਲੱਗ ਉਹ ਹੁੰਦੀਆਂ ਨੇ। ਸੈਲਰ ਦੇ ਉੱਤੇ ਗੱਲ ਕਰੀਏ, ਜਿਹੜੇ ਸਾਡੇ ਹੁਣ ਦਰਸ਼ਕ ਨੇ ਸੈਲ ਕਰਨਾ ਚਾਹੁੰਦੇ ਨੇ, ਕਿਉਂਕਿ ਮੈਂ ਉਹ ਪੁਆਇੰਟ ਵੀ ਲੈਣਾ ਚਾਹੁੰਦਾ, ਤੁਸੀਂ ਸੈਲਿੰਗ ਦੇ ਵਿੱਚ ਵੀ ਡੀਲ ਕਰਦੇ ਹੋ, ਬਿਲਕੁਲ ਸੈਲਿੰਗ ਕਰਨਾ ਕਿੰਨਾ ਕੁ ਟਫ ਕੰਮ ਹੈ ਜਾਂ ਸੌਖਾ ਕੰਮ ਹੈਗਾ? ਬਈ ਤੁਹਾਨੂੰ ਲੱਗਦਾ ਵੀ ਇੱਕ ਘਰ ਨੂੰ ਸੈਲ ਕਰਨ ਦੇ ਵਿੱਚ ਆਹ ਟੈਕਨੀਕਸ ਹੁੰਦੀਆਂ ਨੇ, ਇੱਦਾਂ ਸੈਲ ਕੀਤਾ ਜਾ ਸਕਦਾ ਤੁਹਾਡੇ ਥਰੂ ਤੁਹਾਡੀ ਐਕਸਪਰਟਿਜ਼ ਦੀ? ਵੈਰੀ ਗੁੱਡ ਕੁਐਸਚਨ ਜੀ। ਆਪਣੇ ਬੰਦਿਆਂ ਨੂੰ ਕਈ ਹੁੰਦਾ ਵੀ ਘਰ ਹੀ ਆ, ਆਪਾਂ ਲਿਸਟ ਕਰ ਦਿੰਦੇ ਹਾਂ ਜੀ, ਵਿਕ ਜਾਏਗਾ। ਨਹੀਂ, ਤੁਸੀਂ ਵੀ ਕਰਦੇ ਹੋ, ਵੀ ਕਰਦੇ, ਬੰਦਾ ਕਹਿੰਦਾ ਰੀਅਲਟਰ ਨੇ ਵੀ ਕਰਨਾ ਤੇ ਮੈਂ ਵੀ ਕਰਨਾ, ਕਰ ਦਾਂਗਾ। ਬਾਹਰ ਮੈਂ ਦੇਖਿਆ ਵੀ ਬਾਹਰ ਬੋਰਡ ਲਗਾ ਦਿੰਦੇ ਨੇ, ਹਾਊਸ ਫਾਰ ਸੇਲ ਬਾਈ ਓਨ। ਜੇ ਤਾਂ ਮਾਰਕੀਟ ਬਹੁਤ ਹਾਟ ਹੋਵੇ, ਟੋਰਾਂਟੋ ਵਾਲਾ ਕੰਮ ਹੋਵੇ ਵੈਨਕੂਵਰ ਸ਼ਾਇਦ, ਪਰ ਫਿਰ ਉਹਦੇ 'ਚ ਕੀ ਹੈ, ਜਿਹੜਾ ਦੂਜਾ ਬੰਦਾ ਆਉਣਾ ਉਹਦੇ ਕੋਲ ਐਕਸਪਰਟ ਓਪੀਨੀਅਨ ਆ ਜਾਂ ਉਹਦੇ ਕੋਲ ਐਕਸਪਰਟ ਨੌਲੇਜ ਆ, ਉਹਨੇ ਤੁਹਾਨੂੰ ਚੀਟ ਕਰਨ ਦੀ ਕੋਸ਼ਿਸ਼ ਕਰਨੀ ਹੈ ਜਾਂ ਤੁਹਾਡੇ ਕੋਲੋਂ ਸਟੀਲ ਡੀਲ ਲੈਣ ਦੀ ਕੋਸ਼ਿਸ਼ ਕਰਨੀ ਹੈ। ਸੋ ਤੁਹਾਡਾ ਕੀ ਫਰਜ਼ ਬਣਦਾ ਵੀ ਤੁਸੀਂ ਹੁਣ ਪ੍ਰਾਈਸ ਦੇਖੋ, ਬਈ ਇੱਕ ਤੁਹਾਨੂੰ ਬੰਦਾ ਆ ਕੇ CMA ਦੇਵੇ ਉਹਦੀ ਕੰਪੈਰੀਟਿਵ ਮਾਰਕੀਟ ਵੈਲਿਊਏਸ਼ਨ, ਵੀ ਇਹ ਕਿੰਨੇ ਦਾ ਵੇਚ ਸਕਦਾ, ਆਪਾਂ ਕਿੰਨੇ ਦਾ ਇਹਨੂੰ ਲਿਸਟ ਕਰੀਏ, ਕਿੰਨੇ ਦਾ ਆਪਣੇ। ਦੂਜੀ ਚੀਜ਼, ਹਰ ਇੱਕ ਘਰ ਦੇ ਵਿੱਚ ਕੋਈ USP ਹੁੰਦੇ ਨੇ, ਯੂਨੀਕ ਸੈਲਿੰਗ ਪੁਆਇੰਟਸ ਹੁੰਦੇ ਨੇ, ਉਹ ਤੁਸੀਂ ਅੱਗੇ ਲੈ ਕੇ ਆਉਣੇ ਨੇ, ਜਾਂ ਤੁਸੀਂ ਉਹ ਦੱਸਣੇ ਨੇ, ਜਾਂ ਉਹਨਾਂ ਨੂੰ ਹਾਈਲਾਈਟ ਕਰਨਾ, ਜਾਂ ਉਹਨੂੰ ਮਾਰਕੀਟ ਕਰਨਾ। ਹਰ ਇੱਕ ਘਰ ਆਪਣੇ ਹਰ ਇੱਕ ਬੰਦੇ ਨੂੰ ਯੂਨੀਕ ਹੈ, ਉਹਨੂੰ ਆਪਾਂ ਉਸੇ ਹਿਸਾਬ ਨਾਲ ਉਹਦੀ ਮਾਰਕੀਟਿੰਗ ਟੇਲਰ ਕਰਨੀ ਹੈ, ਚਾਹੇ ਉਹਦੇ 'ਚ ਲੀਗਲ ਸਵੀਟ ਬਣੀ ਆ, ਜਾਂ ਉਹ ਵਾਕਆਊਟ ਬੇਸਮੈਂਟ ਆ, ਜਾਂ ਉਹ ਡਬਲ ਗਰਾਜ ਆ, ਜਾਂ ਉਹ 2-story ਆ, ਜਾਂ ਉਹ ਟ੍ਰਿਪਲ ਗਰਾਜ ਆ, ਜਾਂ ਉਹ ਬੰਗਲੋ ਆ, ਜਾਂ ਬਾਈ ਲੈਵਲ। ਉਸ ਤਰੀਕੇ 'ਤੇ ਆਪਾਂ ਉਹਨੂੰ ਘਰ ਨੂੰ ਦੇਖਦੇ, ਉਹਨੂੰ ਉਹਦੀ ਜਿਹੜੀ ਮਾਰਕੀਟਿੰਗ ਪਲਾਨ ਆ, ਆਪਾਂ ਉਵੇਂ ਉਹਨੂੰ ਮਾਰਕੀਟ ਕਰਾਂਗੇ। ਆਪਾਂ ਹੁਣ ਸੋਸ਼ਲ ਮੀਡੀਆ 'ਤੇ ਟਾਰਗੇਟ ਕਰਨਾ ਕਿਹੜੀ ਜਨਰੇਸ਼ਨ ਨੂੰ, ਕਿਉਂਕਿ ਉਹ ਘਰ ਨਵਾਂ ਵਾ ਜਾਂ ਉਹ ਰੈਂਟਲ ਬੇਸਮੈਂਟ ਆ ਜਾਂਦੇ, ਉਸ ਹਿਸਾਬ ਨਾਲ ਆਪਾਂ ਉਹਨੂੰ ਦੇਖ ਕੇ ਫਿਰ ਉਹਦੇ 'ਚ ਸੈਕਿੰਡ ਚੀਜ਼ ਆ ਜਾਂਦੀ ਵੀ ਆਪਾਂ ਜਦੋਂ ਘਰ ਨੂੰ ਵਾਕ ਥਰੂ ਕਰਾਂਗੇ, ਉਹਨੂੰ ਦੱਸਾਂਗੇ ਵੀ ਆਹ ਥੋੜ੍ਹਾ ਥੋੜ੍ਹਾ ਪੇਂਟ ਟੱਚਅਪ ਹੋਣੇ ਵਾਲਾ, ਆਹ ਥੋੜ੍ਹਾ ਥੋੜ੍ਹਾ ਜਿਹਾ ਕਲਟਰ ਆ, ਤੁਸੀਂ ਇਹਨੂੰ ਡੀਕਲਟਰ ਕਰੋ ਜਾਂ ਬੇਸਮੈਂਟ 'ਚ ਜਾ ਕੇ ਸਮਾਨ ਰੱਖ ਦਿਓ, ਜਾਂ ਇਹਨੂੰ ਮਾੜਾ ਜਿਹਾ ਸਾਫ਼ ਕਰੋ, ਜਾਂ ਇਹਦੀਆਂ ਟਾਈਲਾਂ ਚੇਂਜ ਕਰੋ, ਜਾਂ ਇਹਦੀ ਕਿਚਨ ਮੰਨ ਲਓ ਥੋੜ੍ਹੀ ਜਿਹੀ ਅਪਲਾਇੰਸਿਸ ਪੁਰਾਣੇ ਲੱਗਦੇ ਨੇ, ਉਹ ਆਪਾਂ ਚੀਜ਼ਾਂ ਨੂੰ ਦੱਸ ਕੇ ਗਾਈਡ ਤਾਂ ਕਿ ਘਰ ਵਿਕ ਸਕੇ। ਉਹ 'ਚ $1,000, $2,000, $3,000 ਪੰਜ ਹਜ਼ਾਰ ਡਾਲਰ ਦੀ ਜੇ ਕੋਈ ਚੀਜ਼ ਹੋਣ ਵਾਲੀ ਆ, ਜਾਂ ਡੈਕ ਨੂੰ ਪੇਂਟ ਹੋਣ ਵਾਲਾ, ਜਾਂ ਲੋਨ ਮੇਨਟੇਨ ਹੋਣ ਵਾਲਾ, ਜਾਂ ਗਰਾਜ ਦਾ ਡੋਰ ਖਰਾਬ ਹੋਇਆ ਹੋਇਆ, ਜੋ ਵੀ ਹੈ, ਉਹ ਚੀਜ਼ਾਂ ਉਹਨਾਂ ਨੂੰ ਦੱਸ ਕੇ ਵੀ ਆਹ ਚੀਜ਼ਾਂ ਕਰ ਦਿਓ, ਫਿਰ ਉਹਦਾ ਮਾਰਕੀਟਿੰਗ ਪਲਾਨ ਡਿਸਾਈਡ ਕਰਕੇ ਪ੍ਰਾਈਸ ਦੇ ਹਿਸਾਬ ਨਾਲ ਆਪਾਂ ਉਹਨੂੰ ਮਾਰਕੀਟ ਕਰਕੇ ਉਹਨੂੰ ਘਰ ਨੂੰ ਵੇਚਾਂਗੇ। ਹੁਣ ਐਂ ਤਾਂ ਫੱਟਾ ਲਾ ਕੇ ਉਹ ਤਾਂ ਜਿਹੜਾ ਮਰਜ਼ੀ ਬੰਦਾ ਕਹਿ ਦੇ, ਜੇ ਆਪਾਂ ਫੱਟਾ ਲਾ ਕੇ ਘਰ ਵੇਚ ਦਿੰਦੇ ਹਾਂ, ਜੀ ਹਾਂ, ਪਰ ਉਹ ਚੀਜ਼ਾਂ ਜ਼ਰੂਰੀ ਨੇ ਵੀ ਉਹਨੂੰ ਮਾਰਕੀਟ ਕਿੱਦਾਂ ਕਰਨਾ, ਕਿੱਥੇ ਕਰਨਾ। ਹੁਣ ਮੇਰੀ ਆਊਟਰੀਚ ਹੈ ਜਾਂ ਤੁਹਾਡੀ ਆਊਟਰੀਚ ਐਜ਼ ਅ ਸ਼ੋਅ ਜਾਂ ਅਕਾਊਂਟੈਂਟ ਦੀ, ਮੈਂ ਕੰਮ ਹੀ ਰੀਅਲ ਸਟੇਟ ਦਾ ਕਰਨਾ, ਮੈਂ ਤਾਂ ਫੋਕਸ ਰੀਅਲ ਸਟੇਟ 'ਤੇ ਕਰਨਾ। ਸੋ ਜਿਹੜੇ ਮੇਰੇ ਨਾਲ ਕਲਾਇੰਟ ਨੇ ਜਾਂ ਬੰਦੇ ਨੇ ਜਾਂ ਕੰਟੈਕਟਸ ਫੇਸਬੁੱਕ 'ਤੇ ਜਾਂ ਇੰਸਟਾਗ੍ਰਾਮ 'ਤੇ ਜਾਂ ਟਵਿੱਟਰ 'ਤੇ ਜੁੜੇ ਨੇ, ਉਹ ਉਸ ਚੀਜ਼ ਨੂੰ ਰਿਲੇਟਡ ਜੁੜੇ ਨੇ, ਤੁਹਾਡਾ ਬਿਜ਼ਨਸ ਹੀ ਆ, ਤੁਹਾਡੇ ਫੀਲਡ ਦੇ ਰਿਲੇਟਡ ਹੀ ਜੁੜੇ ਨੇ, ਉੱਤੇ ਆਪਾਂ ਉੱਥੇ ਮਾਰਕੀਟਿੰਗ ਕਰਨੀ ਆ, ਅਤੇ ਹੁਣ ਪਤਾ ਕਿਹੜੇ ਅਖਬਾਰ ਦੇ ਵਿੱਚ ਐਡ ਪਾਉਣੀ ਹੈ, ਕਿਹੜੀ ਨਿਊਜ਼ 'ਤੇ ਐਡ ਪਾਉਣੀ ਹੈ, ਕਿਹੜੇ ਸ਼ੋਅ 'ਤੇ ਐਡ ਪਾਉਣੀ ਆ, ਤਾਂ ਕਿ ਮੈਨੂੰ ਆਪਾਂ ਨੂੰ ਉਸ ਚੀਜ਼ ਦੀ ਜਿਵੇਂ ਕਹਿੰਦੇ ਵੀ ਵਾਪਸ ਆ ਸਕੇ ਰਿਟਰਨ, ਅਤੇ ਆਪਾਂ ਉਹ ਘਰ ਛੇਤੀ ਵੇਚ ਸਕੀਏ। ਜੀ ਜੀ ਬਿਲਕੁਲ, ਹਾਂਜੀ ਬਿਲਕੁਲ। ਤਾਂ ਦੋਸਤੋ ਇਹ ਵੀ ਜ਼ਰੂਰੀ ਹੈ, ਕਿਉਂਕਿ ਜਦੋਂ ਅਸੀਂ ਕੋਈ ਵੀ ਚੀਜ਼ ਹੈ ਨਾ, ਚਾਹੇ ਅਗਰ ਆਪਾਂ ਬਾਇਰ ਮਾਰਕੀਟ ਦੀ ਗੱਲ ਕਰ ਲਈ, ਅਸੀਂ ਬਾਏ ਕਰਨਾ, ਜੇਕਰ ਬਾਇਰ ਮਾਰਕੀਟ ਹੈਗੀ ਆ ਤਾਂ ਉਹਦੇ ਨਾਲ ਨਾਲ ਇਹ ਸਾਡੀ ਸੈਲਰ ਮਾਰਕੀਟ ਵੀ ਵੱਧਦੀ ਹੈ। ਜੇਕਰ ਖਰੀਦਣ ਵਾਲਾ ਹੈਗਾ ਤਾਂ ਵਿੱਚ ਵਿਕਣ ਵਾਲੇ ਤਾਂ ਜਿਹੜੀ ਹੈਗੀ ਉਹ ਫਟਾਫਟ ਚੀਜ਼ਾਂ ਵਿਕਦੀਆਂ ਰਹਿਣਗੀਆਂ। ਬਾਕੀ ਇਹਨਾਂ ਸ਼ੋਅਜ਼ ਦੇ ਨਾਲ ਤੁਸੀਂ ਹਮੇਸ਼ਾ ਬਣ ਸਕਦੇ ਹੋ, ਸਾਡੇ ਇਹਨਾਂ ਸ਼ੋਅਜ਼ ਨੂੰ ਹਨੀ ਵਾਲੀਆਂ ਸ਼ੋਅਜ਼ ਨੂੰ ਯੂਟਿਊਬ ਚੈਨਲ ਦੇ ਉੱਤੇ ਤੁਸੀਂ ਸਰਚ ਕਰ ਸਕਦੇ ਹੋ। ਇਹਦੇ ਨਾਲ ਹੀ ਸਾਡਾ ਜਿਹੜਾ ਫੇਸਬੁੱਕ ਪੇਜ ਹੈਗਾ ਹਨੀ ਵਾਲੇ ਸ਼ੋਅਜ਼, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਇਹਨਾਂ ਸ਼ੋਅਜ਼ ਨੂੰ ਇੰਨਾ ਪਿਆਰ ਦੇ ਰਹੇ ਹੋ, ਸਾਡੇ ਸ਼ੋਅਜ਼ ਨੂੰ ਤੁਸੀਂ ਲਗਾਤਾਰ ਦੇਖਦੇ ਹੋ ਰੋਜ਼ਾਨਾ 8 ਵਜੇ। ਬਾਕੀ ਹਰ ਮੰਗਲਵਾਰ ਨੂੰ ਸਾਡੇ ਨਾਲ ਨੈਮ ਖਿਲਾਰਚੀ ਜੁੜਨਗੇ। ਇਹਨਾਂ ਨਾਲ ਅਸੀਂ ਵਾਅਦਾ ਕੀਤਾ ਕਿ ਤੁਹਾਡੇ ਪ੍ਰੋਪਰਟੀ ਨੂੰ ਖਰੀਦਣ ਜਾਂ ਬਾਏ ਦੇ ਬਾਰੇ 'ਚ ਕੋਈ ਵੀ ਸਵਾਲ ਹੈਗੇ, ਜ਼ਰੂਰ ਸਾਨੂੰ ਕਮੈਂਟ ਕਰ ਸਕਦੇ ਹੋ, ਸਾਨੂੰ ਸ਼ੋਅ ਦੇ ਨੀਚੇ ਕਰ ਸਕਦੇ ਹੋ, ਜਾਂ ਫਿਰ ਈਮੇਲ ID ਦੇ ਥਰੂ ਕਰ ਸਕਦੇ ਹੋ, ਜਾਂ ਡਾਇਰੈਕਟਲੀ ਤੁਸੀਂ ਨੈਮ ਜੀ ਨੂੰ ਵੀ ਕਰ ਸਕਦੇ ਹੋ ਕਿ ਇਹਨਾਂ ਦੀ ਡਿਟੇਲਸ ਲਗਾਤਾਰ ਇਹਨਾਂ ਨੂੰ ਮੇਲ ਕਰ ਸਕਦੇ ਹੋ, ਇਹਨਾਂ ਨੂੰ ਕੰਟੈਕਟ ਕਰਕੇ, ਇਹਨਾਂ ਨੂੰ ਮੈਸੇਜ ਕਰਕੇ, ਉਹ ਇਸ ਸ਼ੋਅ ਦੇ ਦੌਰਾਨ ਵੀ ਤੁਹਾਨੂੰ ਜਿਹੜੀ ਹੈਗੀ
चाहे ओदी प्रॉक्सिमिटी क्लोज टू कॉस्टको ला लो, साउथ कॉमन ला लो, जां आपां एयरपोर्ट ला लो, जां आपां ईस्ट हाईवे ला लो, वैस्ट हाईवे ला लो, जां गैलगिटरी ला लो। हुण जे हुण आपां ओ चीज़ देखिए, ओ नॉर्थ साइड दे विच हुण फोर्ट मगरी नूं मान लो आपां कहिंदे घर नेड़े आ, जां उत्थे हाईवे उधर नूं नेड़े आ, जां जैस्पर नूं नेड़े आ, इत्थे इट्स ऑल डिपेंडिंग ऑन लोकेशन। हुण जदों डिवेलपर ने लैंड घर बनाउण दा खर्चा तां उन्ना ही आ, जदों लैंड डिवेलपर ने खरीदी आ, ओह गाहां लैंड लॉट बायर कीती बाय कीती आ, जां बिल्डर ने खरीदी आ, ओहदी कॉस्ट ज़्यादा। सो ਉਹ ਹੁਣ ਕਾਸਟ ਜ਼ਿਆਦਾ ਹੈ, ਡਿਪੈਂਡਿੰਗ। ਹੁਣ ਮੈਂ ਤੁਹਾਨੂੰ ਥੋੜ੍ਹੀ ਜਿਹੀ ਕਮਰਸ਼ਲ ਟੱਚ ਦੇਣਾ, ਜੇ ਹੁਣ ਆਪਾਂ ਸਾਊਥ ਕਾਮਨ ਦੇ ਵਿੱਚ ਲੀਸ ਲੈਣੀ ਹੋਵੇ ਆਫਿਸ, ਜੀ ਟਿਮ ਹੋਟਨ ਦੀ ਲੀਸ ਜਿਹੜੀ ਸਾਊਥ ਕਾਮਨ ਦੇ ਵਿੱਚ ਆ ਓਬਵੀਅਸਲੀ ਮਹਿੰਗੀ ਆ, ਜਿਹੜੀ 17 ਸਟਰੀਟ ਤੇ ਲੀਸ ਕਾਮਨ ਆਪਣੇ ਟਿਮ ਹੋਟਨ ਦੀ ਉਹ ਘੱਟ ਆ, ਜੀ ਜਿਹੜੀ ਹੁਣ ਨੌਰਥ ਕਾਮਨ ਦੇ ਵਿੱਚ ਲੀਸ ਆ ਬੋਸਟਨ ਪੀਜ਼ਾ ਦੀ, ਉਹ ਓਬਵੀਅਸਲੀ ਥੋੜ੍ਹੀ ਜਿਹੀ ਸਸਤੀ ਆ, ਜਿਹੜੀ ਸਾਊਥ ਕਾਮਨ ਦੇ ਵਿੱਚ ਆ ਉਹ ਮਹਿੰਗੀ ਹੈ। ਕਿਉਂ? ਕਿਉਂਕਿ ਟ੍ਰੈਫਿਕ ਆ ਉੱਥੇ, ਕਿਉਂਕਿ ਉਹ ਲੋਕੈਲਿਟੀ ਆ, ਕਿਉਂਕਿ ਉਹ ਲੋਕੇਸ਼ਨ ਆ, ਕਿਉਂਕਿ ਉੱਥੇ ਕੈਲਗੀ ਟ੍ਰੇਲ ਵੀ ਪੈਂਦਾ, ਐਂਥਨੀ ਹੰਡ ਵੀ ਪੈਂਦਾ, ਯੈਲੋ ਹੈਡ ਵੀ ਪੈਂਦਾ ਤੇ ਵਾਈਟ ਮਾਡ ਵੀ ਪੈਂਦਾ, ਜੀ ਦੋ ਚੀਜ਼ਾਂ ਬੇਸਿਕ ਆਪਾਂ ਉਸ ਹਿਸਾਬ ਨਾਲ ਹੁਣ ਲੋਕੇਸ਼ਨ ਘਰਾਂ ਦੀ ਆ। ਜਦੋਂ ਉਹ ਡਿਵੈਲਪਰ ਨੇ ਲੈਂਡ ਖਰੀਦੀ ਆ, ਡਿਵੈਲਪ ਕੀਤੀ ਆ, ਬਿਲਡਰ ਨੂੰ ਦਿੱਤੀ ਆ, ਉਹ ਲੈਂਡ ਮਹਿੰਗੀ ਆ ਐਜ਼ ਕੰਪੇਅਰ ਟੂ ਨੌਰਥ ਸਾਈਡ, ਕਿਉਂਕਿ ਉੱਥੇ ਡਿਮਾਂਡ ਇੰਨੀ ਨਹੀਂ ਹੈ ਆਪਣੀ, ਇੱਥੇ ਸਾਊਥ ਸਾਈਡ 'ਚ ਡਿਮਾਂਡ ਜ਼ਿਆਦਾ ਅਤੇ ਜਸਟ ਬੇਸਡ ਔਨ ਡਿਮਾਂਡ ਐਂਡ ਜਸਟ ਦ ਕੋਸਟ ਆਫ ਲੈਂਡ। ਜੀ ਹਾਂਜੀ, ਤਾਂ ਇਹ ਚੀਜ਼ਾਂ ਦੋਸਤੋ, ਕਿਉਂਕਿ ਪ੍ਰਾਈਸ ਜ਼ਰੂਰ ਮੈਟਰ ਕਰਦਾ ਹੈ ਨਾ, ਅਸੀਂ ਕਈ ਦਫ਼ਾ ਕੰਪੈਰੀਜ਼ਨ ਕਰਦੇ ਹਾਂ ਵੀ ਉੱਥੇ ਸਸਤਾ ਹੈਗਾ ਉੱਥੇ ਮਹਿੰਗਾ, ਲੋਕੇਸ਼ਨ ਬਹੁਤ ਮੈਟਰ ਕਰਦੀ ਹੈ, ਲੋਕੇਸ਼ਨ ਦੇ ਨਾਲ ਨਾਲ ਜਿੱਥੇ ਡਿਮਾਂਡਿੰਗ ਏਰੀਆਜ਼ ਹੁੰਦੇ ਨੇ ਉਹ ਬਹੁਤ ਮੈਟਰ ਕਰਦੇ ਨੇ ਇੱਕ ਜਦੋਂ ਅਸੀਂ ਘਰ ਬਾਏ ਕਰਦੇ ਨੇ। ਅੱਛਾ, ਅੱਜ ਅਗਰ ਆਪਾਂ ਗੱਲ ਕਰੀਏ ਹੁਣ ਮੇਜਰ ਜਿਹੜੀ ਮਾਰਕੀਟ ਹੈਗੀ, ਕਿਉਂਕਿ ਜਿਹੜੀ CMSE ਨੂੰ ਲੈ ਕੇ ਜੁਲਾਈ ਦੇ ਵਿੱਚ ਬੜਾ ਆਵਾਜ਼ ਉੱਠੀ ਸੀਗੀ ਕਿ ਘਰਾਂ ਨੂੰ ਥੋੜ੍ਹਾ ਜਿਹਾ ਟਫ ਹੋਏਗਾ, ਮੇਜਰ ਜਿਹੜੀ ਮਾਰਕੀਟ ਹੈਗੀ ਹੈ, ਕਿਸ ਪ੍ਰਾਈਸ ਰੇਟ ਦੇ ਉੱਤੇ ਜਿਹੜੀ ਹੈਗੀ ਹੈ ਸੈਲਿੰਗ ਔਨ ਬਾਏ ਹੋ ਰਿਹਾ, ਕਿਹੜੇ ਪ੍ਰਾਈਸ ਜ਼ਿਆਦਾ ਹੋ ਰਹੇ ਨੇ? 500 ਤੋਂ ਘੱਟ ਜੀ ਜ਼ਿਆਦਾ। ਹਾਂ, ਕਿਉਂਕਿ ਇੱਕ ਤਾਂ ਜੇ ਤੁਸੀਂ ਫਸਟ ਟਾਈਮ ਹੋਮ ਬਾਇਰ ਹੋ, ਤੁਸੀਂ 5 ਲੱਖ ਦਾ ਘਰ ਲੈਣਾ ਤੇ ਤੁਹਾਨੂੰ ਜਿਹੜੀ ਡਾਊਨ ਪੇਮੈਂਟ ਆ ਸਿਰਫ 5% ਪੇ ਕਰਨੀ ਪੈਂਦੀ ਹੈ। ਜਦੋਂ ਤੁਸੀਂ 5 ਲੱਖ ਤੋਂ ਘਰ ਵੱਧ ਹੋ ਜਾਂਦਾ, ਜਿੰਨੇ ਮੰਨ ਲਓ ਜੇ 6 ਲੱਖ ਦਾ ਲੈਣਾ, 7 ਲੱਖ ਦਾ, ਉਹ ਜਿਹੜੀ ਓਵਰ ਅਬਵ ਅਮਾਊਂਟ ਆ ਉਹਦੇ ਤੁਹਾਨੂੰ 10% ਪੇ ਕਰਨਾ ਪੈਂਦਾ। ਦੂਜੀ ਗੱਲ ਇਹ ਆ ਵੀ ਹੁਣ ਹਰ ਇੱਕ ਬੰਦਾ ਇੰਨੇ ਪੈਸੇ ਐਡੀ ਛੇਤੀ ਨਹੀਂ ਜੋੜ ਸਕਦਾ, ਕਿਉਂਕਿ ਕੋਸਟ ਆਫ ਲਿਵਿੰਗ ਵੱਧਦੀ ਜਾ ਰਹੀ ਹੈ। ਸੋ ਉੱਥੇ ਜਿਹੜੇ ਸਟਾਰਟਰ ਹੋਮਸ ਨੇ 350 ਤੋਂ ਲੈ ਕੇ 500 ਤੱਕ ਦੀ ਜ਼ਿਆਦਾ ਡਿਮਾਂਡ ਰਹਿੰਦੀ ਆ, ਅਤੇ ਉਹ ਮਾਰਕੀਟ ਦੇ ਵਿੱਚ ਚਾਹੇ ਉਹ ਪੁਰਾਣੇ ਹੋਣ ਨਵੇਂ ਹੋਣ, ਘਰ ਵਿਕਦੇ ਰਹਿੰਦੇ ਨੇ। ਦੇਅਰ ਆਲਵੇਜ਼ ਸੈਲਿੰਗ। ਅਤੇ ਹੁਣ ਜਿਹੜੇ CHMC ਰੂਲ ਥੋੜ੍ਹੇ ਚੇਂਜ ਕਰ ਰਿਹਾ, ਕਈ ਗੱਲਾਂ ਤੋਂ ਵਧੀਆ ਵੀ ਹੈ, ਕਈ ਗੱਲਾਂ ਤੋਂ ਜਿਵੇਂ ਕਹਿੰਦੇ ਵੀ ਚਲੋ ਘਰ ਪ੍ਰੋਪਰਟੀ ਬਾਏ ਕਰਨਾ ਔਖਾ ਵੀ ਹੋ ਜਾਣਾ, ਕਿਉਂਕਿ ਹੁਣ ਜਿਹੜਾ 2008 ਵਾਲਾ ਬਬਲ ਸੀਗਾ, US ਦੇ ਵਿੱਚ ਕੀ ਪ੍ਰੋਬਲਮ ਸੀ? ਸੇਮ ਥਿੰਗ, ਕੰਟਰੋਲ ਕੋਈ ਨਹੀਂ ਸੀ। ਉਹ ਜਿਹੜੀ ਉਹਨਾਂ ਦੀ ਮੋਰਗੇਜ ਸੀ 110%, 105% ਪ੍ਰੋਪਰਟੀ ਵੈਲਿਊ ਨਾਲੋਂ ਜ਼ਿਆਦਾ ਹੋਈਆਂ ਸੀਗੀਆਂ। ਕਿਉਂ? ਕਿਉਂਕਿ ਉਹ 'ਤੇ ਕੋਈ ਕੰਟਰੋਲ ਕੋਈ ਨਹੀਂ ਸੀ। ਆਪਣੇ ਇੱਥੇ ਹੁਣ ਕੈਨੇਡਾ ਦੇ ਵਿੱਚ ਰੈਗੂਲੇਸ਼ਨ ਥੋੜ੍ਹੀਆਂ ਜੀ ਜ਼ਿਆਦਾ ਨੇ ਗਵਰਨਮੈਂਟ ਦੀਆਂ, ਅਤੇ ਉਹ ਵਧੀਆ ਵੀ ਗੱਲ ਹੈ, ਕਿਉਂਕਿ ਨਹੀਂ ਤਾਂ ਫਿਰ ਇੱਕਦਮ ਪ੍ਰੋਪਰਟੀ ਚੜ੍ਹ ਜਾਏਗੀ ਅਤੇ ਇੱਕਦਮ ਪ੍ਰੋਪਰਟੀ ਡ੍ਰੌਪ ਹੋ ਜਾਏਗੀ। ਆਪਣਾ ਤਾਂ ਜਿਵੇਂ ਕਹਿੰਦੇ ਵੀ ਜੋ ਹੁਣ ਕੋਵਿਡ 'ਚ ਬੁਰਾ ਹੱਲ ਹੋਇਆ US ਦਾ, ਹਜੇ ਦਿਖਾ ਨਹੀਂ ਰਹੇ ਅਤੇ ਕੈਨੇਡਾ ਕਿੰਨਾ ਫਿਰ ਵੀ ਸੇਫ ਰਿਹਾ, ਅਤੇ ਉਹਦੇ 'ਚ ਆਪਣਾ ਜੇ ਉਹ ਕੰਮ ਨਾ ਹੋਵੇ ਕੰਟਰੋਲਡ CHMC ਦਾ ਜਾਂ GE ਦਾ ਜਾਂ ਇੰਸ਼ੋਰੈਂਸ ਕੰਪਨੀਆਂ ਦਾ ਜਾਂ ਗਵਰਨਮੈਂਟ ਦੀ ਇਨਪੁੱਟ ਨਾ ਹੋਵੇ, ਅਤੇ ਆਪਣਾ ਬਬਲ ਬਣ ਜਾਏਗਾ ਪ੍ਰੋਪਰਟੀ ਦਾ, ਕਿਉਂਕਿ ਕੈਨੇਡਾ ਇਜ਼ ਅ ਸੇਫ ਇਨਵੈਸਟਮੈਂਟ। ਜੀ ਜੀ, ਅਤੇ ਮੁੜ ਕੇ ਫਿਰ ਉਹ ਬਬਲ ਡ੍ਰੌਪ ਹੋਣਾ ਅਤੇ ਆਪਣੇ ਆਪਾਂ ਨੂੰ ਹੀ ਘੱਟ ਪੈਣਾ। ਜੀ ਜੀ, ਹਾਂ, ਇਹ ਚੀਜ਼ ਦਾ ਹੈਗਾ। ਤਾਂ ਦੋਸਤੋ, ਨੈਮ ਜੀ ਤੋਂ ਆਪਾਂ ਮੈਸੇਜ ਲਵਾਂਗੇ, ਇਸ ਤੋਂ ਫਟਾਫਟ ਤੁਸੀਂ ਸਾਡਾ ਨੰਬਰ ਨੋਟ ਕਰ ਲਓ। ਨੈਮ ਖੁਲਾਰ ਜੀ ਦਾ ਨੰਬਰ ਲਗਾਤਾਰ ਚੱਲ ਰਿਹਾ, ਇਹਨਾਂ ਦੀ ਜਿਹੜੀ ਹੈਗੀ ਹੈ ਡਿਟੇਲਸ ਲਗਾਤਾਰ ਸਕਰੀਨ ਦੇ ਨੀਚੇ ਚੱਲ ਰਹੀਆਂ। ਉਸ ਤੋਂ ਇਲਾਵਾ ਉਸ ਤੋਂ ਨੀਚੇ ਲਿਸਟਿੰਗ ਚੱਲ ਰਹੀ ਹੈ, ਕਿਹੜੀ ਕਿਹੜੀ ਲਿਸਟਿੰਗ ਇਹਨਾਂ ਕੋਲ ਅਵੇਲੇਬਲ ਹੈਗੀ ਹੈ, ਤੁਸੀਂ ਇਹਨਾਂ ਦੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਕੋਈ ਘਰ ਦੀ ਸ਼ੋਇੰਗ ਕਰਨਾ ਚਾਹੁੰਦੇ ਹੋ, ਕਿਸੇ ਘਰ ਦੇ ਬਾਰੇ ਵਿੱਚ ਜਾਣਕਾਰੀ ਲੈਣਾ ਚਾਹੁੰਦੇ ਹੋ, ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਡਾਇਰੈਕਟਲੀ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ। ਹਰ ਮੰਗਲਵਾਰ ਨੂੰ ਨੈਮ ਕੁਲਾਰ ਜੀ ਸਾਡੇ ਇਸ ਪ੍ਰੋਗਰਾਮ ਦੇ ਉੱਤੇ ਆ ਕੇ ਤੁਹਾਡੇ ਨਾਲ ਜਿਹੜੀਆਂ ਆਪਣੀਆਂ ਗੱਲਾਂ ਬਾਤਾਂ ਕਰਦੇ ਰਹਿਣਗੇ। ਨੈਮ ਜੀ, ਮੈਸੇਜ ਦੇ ਤੌਰ 'ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਸ਼ੋਅ ਦੇ ਵਿੱਚ? ਮੈਂ ਤੌਰ 'ਤੇ ਇਹੀ ਕਹਿਣਾ, ਥੈਂਕ ਯੂ, ਤੁਸੀਂ ਦੁਬਾਰਾ ਟਾਈਮ ਦਿੱਤਾ, ਦਰਸ਼ਕਾਂ ਦੇ ਰੂਬਰੂ ਹੋਏ। ਕਈ ਵਾਰੀ ਬੰਦਿਆਂ ਨੂੰ ਜਾਂ ਆਪਣੇ ਕਲਾਇੰਟਸ ਨੂੰ, ਦਰਸ਼ਕਾਂ ਨੂੰ ਜਾਂ ਬਾਇਰਸ ਨੂੰ, ਸੈਲਰ ਨੂੰ ਨਹੀਂ ਪਤਾ ਹੁੰਦਾ ਵੀ ਆਪਣੀ ਤੁਹਾਡੀ ਕੋਸਟ ਕੀ ਆ, ਜਾਂ ਤੁਸੀਂ ਘਰ ਵੇਚਣਾ ਕੀ ਆ, ਕਰਨਾ ਕੀ ਆ। ਉਹ 'ਚ ਮੈਂ ਇਸ ਸਿੰਪਲ ਜਿਹਾ ਕਹਿੰਦਾ, ਤੁਸੀਂ ਮੈਨੂੰ ਫੋਨ ਕਰੋ, ਟੈਕਸਟ ਕਰੋ, ਮਿਲੋ, ਗਿਵ ਮੀ ਅ ਟਾਈਮ ਟੂ ਮੀਟ, ਅਤੇ ਉਹਦੇ ਵਿੱਚ ਤੁਹਾਡੇ ਕੋਈ ਵੀ ਕੁਐਸਚਨ ਹੋਣ, ਮੈਂ ਤੁਹਾਡੇ ਆਂਸਰ ਕਰ ਦਿਆਂ, ਕੋਈ ਕੋਸਟ ਨਹੀਂ ਉਹਦੀ। ਅਤੇ ਜੇ ਤੁਹਾਨੂੂੰ ਲੱਗੇ ਵੀ ਹਾਂ ਤੁਸੀਂ ਘਰ ਵੇਚਣਾ ਜਾਂ ਤੁਸੀਂ ਘਰ ਬਾਏ ਕਰਨਾ, ਜਾਂ ਮੈਂ ਤੁਹਾਡੀ ਹੈਲਪ ਕਰ ਸਕਦਾ, ਜਾਂ ਤੁਹਾਨੂੰ ਕੋਈ ਵੀ ਕੁਐਸਚਨ ਹੈ ਰੀਅਲ ਸਟੇਟ ਦੇ ਰਿਗਾਰਡਿੰਗ, ਫੋਨ ਕਰੋ, ਡਿਸਕਸ ਕਰੋ, ਅਤੇ ਜੇ ਤੁਹਾਨੂੰ ਠੀਕ ਲੱਗੇ ਤਾਂ ਆਪਾਂ ਜਿਵੇਂ ਤੁਸੀਂ ਕਹੋਗੇ, ਜਿਵੇਂ ਤੁਹਾਨੂੰ ਕਰਨਾ, ਜੇ ਤੁਸੀਂ ਘਰ ਵੇਚਣਾ ਜਾਂ ਤੁਸੀਂ ਲੈਣਾ, ਆਪਾਂ ਉਹ ਤੁਹਾਡਾ ਕਰ ਦਿਆਂਗੇ। ਸੋ ਡੋਂਟ ਹੈਸੀਟੇਟ, ਜਸਟ ਫੋਨ ਕਰ ਲਓ, ਟੈਕਸਟ ਕਰ ਲਓ, ਜੇ ਤੁਹਾਡੇ ਕੋਲ ਕੋਈ ਵੀ ਕੁਐਸਚਨ ਹੈ ਰੀਅਲ ਸਟੇਟ ਦੇ ਰਿਗਾਰਡਿੰਗ, ਜੇ ਮੈਂ ਤੁਹਾਡੀ ਹੈਲਪ ਜ਼ਰੂਰ ਕਰ ਸਕਦਾ। ਬਹੁਤ ਬਹੁਤ ਧੰਨਵਾਦ ਨੈਮ ਜੀ, ਤੁਸੀਂ ਇਸ ਪਲੇਟਫਾਰਮ ਦੇ ਉੱਤੇ ਆ ਕੇ ਲਗਾਤਾਰ ਸਾਡੇ ਦਰਸ਼ਕਾਂ ਨੂੰ ਗਾਈਡ ਕਰਦੇ ਰਹਿੰਦੇ ਹੋ ਅਤੇ ਇਹਨਾਂ ਨੂੰ ਜਾਣਕਾਰੀ ਦਿੰਦੇ ਰਹਿੰਦੇ ਹੋ। ਦੋਸਤੋ, ਵੱਧ ਤੋਂ ਵੱਧ ਤੁਸੀਂ ਇਹਨਾਂ ਸ਼ੋਅਜ਼ ਨੂੰ ਸ਼ੇਅਰ ਕਰ ਸਕਦੇ ਹੋ, ਲਾਈਕ ਕਰ ਸਕਦੇ ਹੋ, ਤਾਂ ਕਿ ਸਾਡੇ ਦੋਸਤ ਮਿੱਤਰ ਜਿਹੜੇ ਸਾਡੇ ਕੋਈ ਵੀ ਵੀਰ ਭੈਣ ਭਰਾ ਨੇ, ਕੋਈ ਚਾਹੇ ਨਵੇਂ ਆਏ ਨੇ ਚਾਹੇ ਪੁਰਾਣੇ ਬੈਠੇ ਨੇ, ਆਪਣਾ ਘਰ ਲੈਣਾ ਚਾਹੁੰਦੇ ਨੇ ਜਾਂ ਵੇਚਣਾ ਚਾਹੁੰਦੇ ਨੇ ਜਾਂ ਫਿਰ ਪਹਿਲੀ ਦਫ਼ਾ ਆਪਣਾ ਘਰ ਲੈਣਾ ਚਾਹੁੰਦੇ ਨੇ, ਤਾਂ ਕਿ